महाराज पहली बात श्री गुरु नानक देव जी है। गुरु साहब जी उस मालिक से ही सब कुछ उठ रहे हैं, आपे करता पुरख बदार, वो आपे ही सब कुछ कर रहे हैं, वो पुरख है, दाता है, वो सब कुछ जान रहा है। पर उसकी वाकवी वास्ते सानू कोई वाकवी ही उसका चाहिए। असी ये तो सब कुछ कहते हैं कि वो मालिक आपे सब कुछ कर रहे हैं, पर उसको समझने वास्ते आंसर करने वास्ते सानू उसका वाकव कोई चाहिए। जब तक साढ़े विच आपा भाव नाश नहीं होंदा और सानू कोई खेती महापुरख शब्द व्यासी नहीं मिलता, असी ठीक है वो मालिक कर रहे हैं, जानते हैं सारे, असी जवानी कहते भी हाँ कि परमात्मा ही सब कुछ कर रहे हैं, लेकिन असी उन्हें जानते नहीं, असी उन्हें जान नहीं सकते। जब तक कोई उसका व्यासी कोई वाकवकार पेती नहीं मिलेगा तो साडा सफर बहुत सारा बनया रहेगा, सफर खत्म होने का कोई भी तरीका नहीं। कबीर साहब जी महाराज बाणी च फरमाया है, वस्त काही ढूंढे काही किस विदावे आत, के कबीर तब पाइए जब बेदी लीजे साथ, बेदी लीजे साथ दीना वस्त लफाए, कोट जन्म का पंथा सिर में दे पचाए। भाई जब तक करे सारे महापुरखों ने अपनी अपनी बाणी च फरमाया है कि जिस वस्त नु असी लभदे आ वो किसे होर थे पई है। हजूर जिन्हों का यह दरबार है वो कई बार ये कहते होंगे सी कि सुखना असी चाढ़ते कितने पूरी किसी होर ने कीतिया होंगे ने, है जी, जिसने सुखन पूरी की होंगी है वह तो ना ही विसर जाता साढ़े को, उधर साड़ा ध्यान नहीं तो सुखन चाढ़न किसी होर पास जाते। यही साड़ी हालत है सारिया की कि वह वसत वो ताकत और शक्ति जी होर कि है, असी किसी होर पास लभदे फिरते हैं, साड़ा राह रस्ता जोड़ा वो एक नहीं। पर जब तक सानू कोई बेदी मिलता नहीं सानू ये भी पता नहीं कि असी लभदे की हाँ मिलना की है। सर जब सानू कोई बेदी मिल जाएगा वो सानू शॉर्टकट रस्ता दस देगा, सानू जिथे कई जन्म और कई युग भी बीत जाते हैं असी उस दौलत को हासिल नहीं कर सकते, उस घर जा नहीं सकते, वो बेदी सानू छिण विच बचा देने। कई बार दस्या है कि जदों सन साहब गुरुद्वारा जेड़ा है गुरु साहब ने उन्होंने फतवा लगाया ही कि तुम सामने आ नहीं सकते, गलती हुई गलती तो फतवा लग गया कि तुम सामने नहीं आ सकते। कोई भेदी मिलिया, भेदी ने कहा कि सामने ही नहीं ना जाना, तुसी पिछले पासों कंध भन के अंदर लंघ जाओ, मकसद तो है सामने नहीं जाना, तो जे तुम पिछों की लंघ जाओगे अंदर तो फिर की है। पर भेदी सी ना, जेड़ा भेदी नहीं वो दस भी नहीं सकता। आम लोगों की यह मिसाल है डैन हेते ते सन भेदे, किसी की भी पिंड सन लगती है जब तक कोई बेदी बंदा नहीं सन लग नहीं सकता। डैन जदों भी वार करेगी बड़े प्यार ना वो नहीं बन जाएगी, वो वार कर देगी। गुरु साहब जी जो बाणी जो फरमा रहे ठीक फरमा रहे हैं, क्योंकि संतान की बाणी उन्होंने तजर्ब है। कई बार ये साखी सुनाई है कि एक ऋषि ने अपने सिख नूं किसे नूं गलती दे नाल उन्हों शराप दे दिता कि तैनू नरकां दे विच जाना पएगा, नरकां च जाना पएगा,
ਉਹ ਸਿੱਖ ਨੂੰ ਬੜੀ ਚਿੰਤਾ ਪੈ ਗਈ। ਕੋਈ ਮਾਲਕ ਦਾ ਭੇਤੀ ਮਿਲਿਆ, ਪੁੱਛਿਆ ਬਈ ਤੂੰ ਕਿਉਂ ਇੰਨਾ ਪਰੇਸ਼ਾਨ। ਕਹਿੰਦਾ ਮੇਰੇ ਮੁਰਸ਼ਦ ਨੇ ਮੈਨੂੰ ਸ਼ਰਾਪ ਦੇ ਦਿੱਤਾ ਹੈ ਕਿ ਤੈਨੂੰ ਨਰਕਾਂ 'ਚ ਜਾਣਾ ਪਏਗਾ। ਕਹਿਣ ਲੱਗੇ ਕੋਈ ਗੱਲ ਨਹੀਂ, 84 ਵੀ ਜਾਣਾ ਪਏਗਾ। ਕਹਿੰਦੇ ਕੋਈ ਗੱਲ ਨਹੀਂ, ਜਾ ਆਪਣੇ ਮੁਰਸ਼ਦ ਨੂੰ ਪੁੱਛ ਕਿ 84 ਦਾ ਮੈਨੂੰ ਪਤਾ ਨਹੀਂ ਕਿ 84 ਕਿਤਨੀ ਹੁੰਦੀ ਹੈ, ਮੈਨੂੰ 84 ਕਾਰਾਂ ਪਾ ਕੇ ਦਿਓ, ਦੱਸੋ ਕਿ ਇੰਨੀ 84 ਹੁੰਦੀ। ਆਲਾ ਭੋਲਾ ਬਣ ਗਿਆ। ਮੁਰਸ਼ਦ ਨੇ ਜਦੋਂ ਪੁੱਛਿਆ ਉਹਨਾਂ 84 ਕਾਰਾਂ ਮਾਰ ਦਿੱਤੀਆਂ। 84 ਕਾਰਾਂ ਮਾਰ ਕੇ ਅਤੇ 2-3 ਵਾਰ ਉਹਨਾਂ ਨੂੰ ਪੁੱਛ ਲਿਆ ਕਿ 84 ਇੰਨੀ ਕੁ ਹੁੰਦੀ ਹੈ। ਕਹਿਣ ਲੱਗੇ ਜੀ ਹਾਂ ਇੰਨੀ ਹੁੰਦੀ ਹੈ। ਮੁਰਸ਼ਦ ਨੇ ਕਿਹਾ ਇੰਨੀ ਹੁੰਦੀ। ਫਿਰ ਪੁੱਛਿਆ ਕਿ 84 ਇੰਨੀ ਹੈ, ਇੰਨੀ ਹੈ। ਉਹਨੂੰ ਉੱਥੋਂ ਦੀ ਹੱਥ ਫੇਰ ਦਿੱਤਾ। ਉਹ ਦੱਸਿਆ ਸੀ ਭੇਤੀ ਨੇ ਕਿ ਤੂੰ ਉੱਥੋਂ ਹੱਥ ਫੇਰ ਦੇ, ਕਾਰਾਂ ਜਿਹੜੀਆਂ ਮੇੜ ਦੇ, ਹੱਥ ਫੇਰ ਦੇ। ਮੁਰਸ਼ਦ ਨੇ ਪੁੱਛਿਆ ਇਹ ਕੀ ਕੀਤਾ। ਕਹਿਣ ਲੱਗਾ ਜੀ ਤੁਸੀਂ 84 ਪਾਈ ਅਤੇ ਮੈਂ ਕੱਟ ਲਏ। ਸੋ ਭੇਤੀ ਜਿਹੜਾ ਸੀ ਉਸਨੇ ਭੇਤ ਦੇ ਦਿੱਤਾ। ਇਸ ਕਰਕੇ ਕਿਸੇ ਗੁਰਮੁਖ ਦੀ ਜ਼ਰੂਰਤ ਹੈ ਭੇਤੀ ਦੀ। ਜਦ ਤੱਕ ਉਹ ਸਾਨੂੰ ਭੇਤ ਨਹੀਂ ਦਿੰਦਾ ਅਸੀਂ ਆਪਣੇ ਘਰ ਨਹੀਂ ਜਾ ਸਕਦੇ। ਸਾਨੂੰ ਪਤਾ ਹੈ ਤਾਂ ਠੀਕ ਹੈ ਕਿ ਸਾਰਾ ਹਰ ਇੱਕ ਬੰਦਾ ਕਹਿੰਦਾ ਕਿ ਉਹ ਸਭ ਕੁਛ ਉਹ ਹੀ ਕਰਤਾ ਕਰ ਰਿਹਾ, ਪਰਮਾਤਮਾ ਕਰ ਰਿਹਾ, ਪਰ ਸਾਨੂੰ ਕੀ ਪਤਾ ਹੈ। ਜਦ ਤੱਕ ਸਾਨੂੰ ਕੋਈ ਭੇਤ ਨਹੀਂ ਮਿਲਦਾ ਅਸੀਂ ਦੇਖਦੇ ਨਹੀਂ, ਸਾਨੂੰ ਕੀ ਪਤਾ ਹੈਗਾ ਕਰ ਰਿਹਾ ਜਾਂ ਨਾ ਕਰ ਰਿਹਾ ਹੈ। ਜਿਨ ਦੱਸਿਆ, ਕਈ ਵਾਰ ਦੱਸਿਆ ਕਿ ਜਿਨ ਲਫ਼ਜ਼ ਜਿਹੜਾ ਇਹ ਇੱਕ ਮੁਸ਼ਤਰਕਾ ਲਫ਼ਜ਼ ਹੈ, ਨਾ ਹਿੰਦੂ ਨਾ ਮੁਸਲਮਾਨ ਤੇ ਕੱਟਦਾ ਹੈ, ਨਾ ਕਿਸੇ ਇਸਤਰੀ ਨਾ ਪੁਰਸ਼ ਤੇ, ਨਾ ਗਰੀਬ ਤੇ, ਨਾ ਅਮੀਰ। ਜਿਨ ਲਫ਼ਜ਼ ਇੱਕ ਐਸਾ ਹੈ ਕਿ ਕਿਸੇ 'ਤੇ ਵੀ ਨਹੀਂ ਕੱਟਦਾ। ਜਿਸਨੇ ਆਪਣੇ ਆਪ ਨੂੰ ਪਛਾਣ ਲਿਆ ਉਸ ਨਾਲ ਉਸ ਪੁਰਖ ਦਾਦੇ ਨੂੰ ਵੀ ਪਛਾਣ ਲਿਆ। ਜਿਸਨੇ ਆਪਣੇ ਆਪ ਨੂੰ ਨਹੀਂ ਪਛਾਣਿਆ ਉਸ ਨਾਲ ਉਸ ਨੂੰ ਵੀ ਨਹੀਂ ਪਛਾਣਿਆ। ਸਾਨੂੰ ਇਹੀ ਪਤਾ ਨਹੀਂ ਕਿ ਅਸੀਂ ਕੌਣ ਹਾਂ। ਮਾਲਕ ਨੇ ਸਾਨੂੰ ਮਨੁੱਖਾ ਜਨਮ ਦਿੱਤਾ ਹੈ, ਸਾਡੀ ਕੀ ਪਾਵਰ ਹੈ, ਕੀ ਅਸੀਂ ਕਰ ਸਕਦੇ ਹਾਂ, ਸਾਨੂੰ ਆਪਣੇ ਆਪ ਦੀ ਵਾਕਫੀ ਨਹੀਂ। ਇਸ ਮਨੁੱਖ ਜਨਮ ਨੂੰ ਅਸੀਂ ਕੌੜੀਆਂ ਦੇ ਭਾਅ ਵੇਚ ਰਹੇ ਹਾਂ। ਜਿਹੜਾ ਬੇਕੀਮਤ ਹੀਰਾ, ਜਿਸਦੀ ਕੋਈ ਕੀਮਤ ਨਹੀਂ, ਮੁੱਲ ਨਹੀਂ ਮਿਲ ਸਕਦਾ, ਜਾਂ ਉਹ ਜਿਹੜੇ ਸਾਡੇ ਰੂਹਾਂ ਵਿਛੜ ਜਾਂਦੀਆਂ। ਤੁਸੀਂ ਲੱਖਾਂ ਰੁਪਏ ਦਿਓ ਕਿਸੇ ਨੂੰ, ਕਿਆ ਉਹ ਵਾਪਸ ਆ ਸਕਦੀਆਂ? ਜਿਹੜੇ ਸਰੀਰ ਵਿਛੜ ਗਏ ਕਿਆ ਉਹ ਵਾਪਸ ਆ ਸਕਦੇ ਹੈ? ਇਹ ਮੁੱਲ ਵਿਕਣ ਵਾਲੀ ਚੀਜ਼ ਨਹੀਂ, ਨਾ ਇਹ ਮੁੱਲ ਮਿਲ ਸਕਦੀ ਹੈ। ਇੱਕ ਐਸੀ ਕੀਮਤਦਾਰ ਚੀਜ਼ ਹੈ, ਇਹਦੇ ਨਾਲ ਕੋਈ ਦੁਨੀਆ ਦੇ ਵਿੱਚ ਮੁਕਾਬਲਾ ਨਹੀਂ ਕਰ ਸਕਦੀ ਜੀ। ਲੇਕਿਨ ਅਸੀਂ ਇਹਦਾ ਮੁੱਲ ਜਿਹੜਾ ਹੈ ਕੌੜੀਆਂ ਦੇ ਭਾਅ ਅਸੀਂ ਇਹਨੂੰ ਵੇਚ ਰਹੇ ਹਾਂ। ਇਹਦੀ ਕੀਮਤ ਕੋਈ ਨਹੀਂ ਅਸੀਂ ਰੱਖੀ, ਕੋਈ ਇਸ ਦਾ ਕਦਰ ਨਹੀਂ ਰੱਖੀ। ਸੰਤਾਂ ਮਹਾਂਪੁਰਖਾਂ ਨੇ ਇੱਥੇ ਆ ਕੇ ਦੁਨੀਆ 'ਚ ਸਮਝਾਇਆ ਹੈ, ਲੇਕਿਨ ਅਸੀਂ ਉਹਨਾਂ ਦੀ ਗੱਲਬਾਤ ਸੁਣਦੇ ਹੀ ਨਹੀਂ, ਸਮਝਦੇ ਹੀ ਨਹੀਂ। ਸਵਾਮੀ ਜੀ ਮਹਾਰਾਜ ਨੇ ਜੇ ਪਾਣੀ ਦੇ ਵਿੱਚ ਫਰਮਾਇਆ, ਜੇ ਧਨ ਦੁਰਲਭ ਤੁਮ ਨੇ ਪਾਇਆ, ਉਹ ਜਨਮ ਜੇ ਭੜਕਾ ਖਾਇਆ। ਇਹ ਧਨ, ਇਹ ਸਰੀਰ ਜਿਹੜਾ ਤੈਨੂੰ ਮਿਲਿਆ, ਪਿੱਛੇ ਕੋਟਾਂ ਜਨਮ ਤੂੰ ਭੜਕੇ ਖਾਂਦਾ ਆਇਆ, ਔਰ ਫਿਰ ਤੈਨੂੰ ਇਹ ਜਨਮ ਮਿਲਿਆ। ਹੁਣ ਤੂੰ ਆਪਣਾ ਕੋਈ ਕਾਜ ਬਣਾ ਲੈ,
ਅਸੀਂ ਇਹ ਦੇਖਣਾ ਸਾਡਾ ਕਾਜ ਕੀ ਹੈ। ਜਦ ਤੱਕ ਸਾਡੀ ਰੂਹ ਆਤਮਾ ਜਿਹੜੀ ਹੈ ਇਹ ਪਰਮਾਤਮਾ ਨਾਲ ਨਹੀਂ ਮਿਲਦੀ, ਇਹਨੇ ਚਿਰ ਸਾਡਾ ਕੋਈ ਕਾਜ ਨਹੀਂ। ਜਦੋਂ ਸਾਡੀ ਆਤਮਾ ਪਰਮਾਤਮਾ ਨਾਲ ਮਿਲ ਜਾਏਗੀ ਸਾਡਾ ਕਾਜ ਹੋ ਜਾਏਗਾ, ਅਸੀਂ ਆਪਣੇ ਘਰ ਪਹੁੰਚ ਜਾਵਾਂਗੇ, ਸਾਡੇ ਜਨਮਾਂ ਦੀ ਸਜ਼ਾ ਜਿਹੜੀ ਹੈ ਮੁੱਕ ਜਾਏ। ਜਨਮ ਜਨਮ ਅਸੀਂ ਸਜ਼ਾ ਪਾਉਂਦੇ ਹਾਂ, ਕਦੀ ਕੁੱਤੇ ਬਿੱਲੇ ਕੀੜੇ ਮਕੌੜੇ ਪਸ਼ੂ ਪਰਿੰਦੇ ਭੂਤ ਪ੍ਰੇਤ ਬਣਦੇ ਹਾਂ, ਇਹ ਸਾਰੀਆਂ ਜੂਨਾਂ ਸਮਾਪਤ ਹੋ ਜਾਣ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ, ਸੇਵਕ ਕੌਣ ਹੈ, ਸਤਿਗੁਰ ਕੌਣ ਹੈ? ਆਪੇ ਹੀ ਉਹ ਸਭ ਕੁਛ ਕਰ ਰਿਹਾ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ, ਸਾਰੀ ਸ੍ਰਿਸ਼ਟੀ ਉਸ ਨੇ ਆਪੇ ਬਣਾਈ ਹੈ, ਆਪੇ ਉਹ ਕਰਤਾ ਹਰਤਾ ਹੈ ਸਭ ਕੁਛ, ਜੋ ਕੁਛ ਵੀ ਕਰ ਰਿਹਾ ਆਪ ਕਰ ਰਿਹਾ। ਪਰ ਜਦ ਤੱਕ ਸਾਨੂੰ ਪੂਰੀ ਤਸੱਲੀ ਨਹੀਂ, ਅਸੀਂ ਦੇਖਦੇ ਨਹੀਂ, ਸਾਨੂੰ ਇਹ ਵਿਸ਼ਵਾਸ ਨਹੀਂ ਆਉਂਦਾ। ਜੇ ਸਾਨੂੰ ਪੂਰਾ ਵਿਸ਼ਵਾਸ ਹੋ ਜਾਏ ਕਿ ਉਹ ਅਰਧਾ ਕਰਤਾ ਜਿਹੜਾ ਸਾਡਾ ਉਹੀ ਸਭ ਕੁਛ ਕਰ ਰਿਹਾ, ਤੇ ਫਿਰ ਸਾਨੂੰ ਚਿੰਤਾ ਕਾਹਦੀ, ਪਰੇਸ਼ਾਨੀ ਸਾਨੂੰ ਕਾਹਦੀ ਹੈਗੀ ਹੈ? ਇਸੇ ਗੱਲ ਨੂੰ ਤੇ ਅਸੀਂ ਆਪਣੇ ਨਜ਼ਰਾਂ 'ਚ ਰੱਖਣਾ ਹੈ ਕਿ ਜਦੋਂ ਉਹ ਕਰਤਾ ਹੀ ਸਭ ਕੁਛ ਕਰ ਰਿਹਾ ਤੇ ਅਸੀਂ ਨਿਸ਼ਕਾਮ ਰਹੀਏ, ਸਾਨੂੰ ਕੋਈ ਚਿੰਤਾ, ਕੋਈ ਫਿਕਰ, ਕੋਈ ਸਹਿਮਸਾ, ਕੋਈ ਆ ਗਈ ਹੈ ਚੀਜ਼ ਜਾਂ ਚਲਾ ਗਈ ਹੈ, ਸਾਨੂੰ ਉਹਦੀ ਕੀ ਚਿੰਤਾ ਹੈ? ਕੁਛ ਆ ਗਿਆ ਜਾਂ ਕੁਛ ਚਲਾ ਗਿਆ, ਅਸੀਂ ਆਉਂਦੇ ਨੂੰ ਵੀ ਰੋਂਦੇ ਹਾਂ, ਖੁਸ਼ੀਆਂ ਹੰਕਾਰ ਕਰਦੇ ਹਾਂ, ਜਾਂਦਿਆਂ ਨੂੰ ਰੋਂਦੇ ਹਾਂ, ਪਰ ਸਾਨੂੰ ਇਹ ਤਸੱਲੀ ਨਹੀਂ ਕਿ ਉਹ ਕਰਦਾ ਹੀ ਸਭ ਕੁਛ ਕਰ ਰਿਹਾ। ਸੰਤ ਸਾਨੂੰ ਇਹ ਤਸੱਲੀ ਦਵਾਉਂਦੇ ਹੈ, ਇਸ ਘਾਟ 'ਤੇ ਸਾਨੂੰ ਲਿਆਉਂਦੇ ਹੈ ਕਿ ਤੂੰ ਕਿਸੇ ਪਾਸੇ ਆਪਣੀ ਵਿਰਤੀ ਨੂੰ ਲਏ ਨਾ, ਤੂੰ ਉਸ ਕਰਤੇ ਵੱਲ ਧਿਆਨ ਦੇ ਕਿ ਉਹ ਕਰਦਾ ਹੀ ਸਭ ਕੁਛ ਕਰ ਰਿਹਾ, ਚੰਗਾ ਕਰ ਰਿਹਾ, ਮਾੜਾ ਕਰ ਰਿਹਾ, ਉਹ ਜੋ ਕਰ ਰਿਹਾ ਚੰਗਾ ਹੀ ਕਰ ਰਿਹਾ। ਚੰਗਾ ਮਾੜਾ ਤਾਂ ਅਸੀਂ ਉਸ ਨੂੰ ਬਣਾਉਣਾ ਹੈ, ਅਸੀਂ ਚੰਗਾ ਵੀ ਬਣਾ ਦਿੰਦੇ ਹਾਂ, ਮਾੜਾ ਵੀ ਬਣਾ ਦਿੰਦੇ ਹਾਂ। ਉਹ ਈਸ਼ਵਰ ਪਰਮਾਤਮਾ ਜੋ ਕੁਛ ਕਰ ਰਿਹਾ, ਉਹ ਜੋ ਕਰ ਰਿਹਾ ਉਹ ਚੰਗਾ ਹੀ ਕਰ ਰਿਹਾ, ਅਸੀਂ ਉਸ ਨੂੰ ਮੰਨਣਾ। ਪਰ ਮੰਨਿਆ ਕਿਸੇ ਫਕੀਰਾਂ, ਕਿਸੇ ਗੁਰਮੁਖਾਂ ਨੇ ਮੰਨਿਆ ਹੈ, ਅਸੀਂ ਦੁਨੀਆਂ ਦੇ ਜੀਵ ਨਹੀਂ ਮੰਨ ਸਕਦੇ। ਮਹਾਰਾਜ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਸਾਹਿਬ ਨੇ ਕੀ ਕਿਹਾ? ਤੇਰਾ ਪਾਣਾ ਮਿੱਠਾ ਲੱਗੇ, ਹੈ ਪ੍ਰਭੂ ਹੈ ਮਾਲਕ, ਤੇਰੀ ਮੌਜ ਜਦੋਂ ਤੱਤੀਆਂ ਰੇਤਾਂ ਸਿਰ 'ਚ ਪਾਈਆਂ, ਤੱਤੇ ਤਵਿਆਂ 'ਤੇ ਬਿਠਾਏ, ਉਹਨਾਂ ਨੇ ਇਹੀ ਸੋਚਿਆ, ਸਭ ਪਤਾ ਸੀ ਉਹਨਾਂ ਨੂੰ ਕਿ ਚੰਦੂ ਸਰੋਈਆ ਕੁਛ ਨਹੀਂ ਕਰ ਸਕਦਾ, ਇਹ ਜੋ ਕੁਛ ਕਰ ਰਿਹਾ ਵਾਹਿਗੁਰੂ ਕਾਲ ਪੁਰਖ ਆਪੇ ਕਰ ਰਿਹਾ। ਜਦੋਂ ਉਹਦੇ ਕਹੇ ਦੇ ਬਿਨਾਂ, ਉਹਦੀ ਸ਼ਕਤੀ ਦੇ ਬਿਨਾਂ ਕੋਈ ਪਤਾ ਵੀ ਨਹੀਂ ਹਿਲਦਾ, ਉਹਦੀ ਮੌਜ ਨਾਲ ਹੀ ਸਭ ਕੁਛ ਹੋ ਰਿਹਾ, ਇਹ ਚੰਦੂ ਸਰੋਈਆ ਕੀ ਕਰ ਸਕਦਾ? ਉਹਨਾਂ ਉਸ ਵੇਲੇ ਕਿਹਾ, ਤੇਰਾ ਪਾਣਾ ਮਿੱਠਾ ਲੱਗ, ਐ ਮਾਲਕ ਤੇਰਾ ਪਾਣਾ ਜਿਹੜਾ ਹੈ ਅਸੀਂ ਮਿੱਠਾ ਕਰਕੇ ਮੰਨ ਰਹੇ। ਜਦੋਂ ਸਾਡੇ ਵਿੱਚ ਇਹ ਸਿਫਤ ਆਏਗੀ, ਸਾਡੇ ਜੇ ਗੁਣ ਆਏਗਾ, ਉਸ ਵਕਤ ਫੌਰਨ ਸਾਡੀ ਸੁਰਤ ਜਿਹੜੀ ਹੈ ਸ਼ਬਦ ਨਾਲ ਮਿਲ ਜਾਏ। ਸਾਨੂੰ ਇਹ ਚੀਜ਼ਾਂ ਪਿੱਛੇ ਰੱਖ ਰਹੀਆਂ ਨੇ ਘਾਟੇ ਅਤੇ ਵਾਧੇ, ਕਿਤੇ ਘਾਟਾ ਹੋ ਗਿਆ, ਕਿਤੇ ਵਾਧਾ ਪੈ ਗਿਆ, ਨਾ ਵਾਧੇ 'ਚ ਅਸੀਂ ਸੁਖੀ, ਨਾ ਘਾਟੇ 'ਚ ਸੁਖੀ। ਬਿਰਤੀ ਸਾਡੀ ਜਿਹੜੀ ਹੈ ਉਹ ਡੋਲਦੀ ਰਹਿੰਦੀ ਹੈ, ਇੱਕ ਥਾਂ ਥਿਰ ਨਹੀਂ ਰਹਿੰਦੀ। ਜਦੋਂ ਅਸੀਂ ਇਸ ਵਾਧੇ ਘਾਟੇ 'ਚੋਂ ਨਿਕਲ ਗਏ, ਬਿਰਤੀ ਅਡੋਲ ਰਹੇਗੀ, ਕਦੀ ਵੀ ਨਾ ਡੋਲੇਗੀ, ਔਰ ਸ਼ਬਦ ਨਾਲ ਜੁੜ ਜਾਏਗੀ। ਸ਼ਬਦ ਸੱਚਖੰਡ ਦੇਸ਼ ਵਿੱਚ ਆ ਰਿਹਾ ਹੈ, ਔਰ ਇੱਕ ਦਿਨ ਸਾਡੀ ਵੀ ਸੁਰਤ ਸੱਚਖੰਡ ਪਹੁੰਚ ਜਾਏਗੀ। ਹਾਂਜੀ।
ਫਰਮਾ ਰਿਹਾ ਹੈ ਕਿ ਆਪੇ ਨੇੜੇ, ਉਹ ਕੋਈ ਦੂਰ ਨਹੀਂ। ਪਰ ਕੌਣ ਬੁੱਝੇਗਾ? ਕੋਈ ਗੁਰਮੁਖ, ਕੋਈ ਗੁਰਮੁਖ ਬੁੱਝੇਗਾ। ਉਹ ਆਮ ਨਹੀਂ, ਉਹ ਨੇੜੇ ਤੋਂ ਨੇੜੇ। ਸਾਡੀ ਸਮਝਣ ਵਿੱਚ ਹੀ, ਸਿਰਫ ਸਮਝਣ 'ਚ ਨੁਕਸ ਹੈ, ਅਸੀਂ ਉਹਨੂੰ ਦੂਰ ਸਮਝਦੇ ਹਾਂ। ਉਹ ਸਾਡੇ ਵਿੱਚ ਬੈਠਾ ਹੈ। ਪਰ ਜਦ ਤੱਕ ਅਸੀਂ ਭਜਨ ਬੰਦਗੀ ਨਹੀਂ ਕਰਦੇ, ਅਸੀਂ ਉਹਨੂੰ ਸਮਝ ਨਹੀਂ ਸਕਦੇ। ਕਈ ਵਾਰ ਇਹ ਦੱਸਿਆ ਹੈ ਕਿ ਇੱਕ ਮਹਾਤਮਾ ਦੇ ਦੋ ਚੇਲੇ ਸਨ, ਜਿਹੜੇ ਇੱਕ ਸੀਨੀਅਰ ਚੇਲੇ ਸਨ, ਬੜੇ ਮੋਹਤਬਾਰ ਔਰ ਬੜੇ ਆਪਣੇ ਆਪ ਨੂੰ ਪਰੇਮੀ ਸਮਝਦੇ ਸਨ। ਦੋਨਾਂ ਦੀ ਈਰਖਾ ਸ਼ੁਰੂ ਹੋ ਗਈ। ਇੱਕ ਤੋਂ ਬੰਦਗੀ ਕਰਦਾ ਸੀ, ਇੱਕ ਗੱਲਾਂ ਬਾਤਾਂ ਦਾ ਹੀ ਪੁਚਾਰੀ ਸੀ। ਮਹਾਂਪੁਰਖਾਂ ਨੇ ਉਹਨਾਂ ਦੀ ਟਰਾਈ ਕਰਨ ਵਾਸਤੇ ਦੋ ਮੁਰਗੀਆਂ ਦੇ ਦਿੱਤੀਆਂ ਕਿ ਜਾਓ ਜਿੱਥੇ ਕੋਈ ਨਹੀਂ ਦੇਖਦਾ, ਉੱਥੇ ਕੱਟ ਕੇ ਲਿਆਓ। ਦੋਵੇਂ ਚਲਾ ਗਏ। ਇੱਕ ਜਿਹੜਾ ਗੱਲਾਂ ਬਾਤਾਂ ਦਾ ਹੀ ਪ੍ਰੇਮੀ ਸੀ, ਉਸਨੇ ਮੁਰਗੀ ਲਈ, ਇੱਕ ਬੂਝਣਾ ਦੇ ਉਹਦੇ ਹੋ ਕੇ ਮੁਰਗੀ ਕੱਟ ਲਈ। ਦੂਸਰਾ ਸੀ ਜਿਹੜਾ ਭਜਨ ਬੰਦਗੀ ਕਰਦਾ ਸੀ, ਉਹ ਜਿੱਧਰ ਜਾਵੇ, ਜਿੱਥੇ ਬੈਠੇ, ਸੋਚੇ ਕਿ ਮੇਰੇ ਵਿੱਚ ਵੀ ਉਹ ਪਰਮਾਤਮਾ ਦੇਖ ਰਿਹਾ ਹੈ, ਇਸ ਮੁਰਗੀ ਵਿੱਚ ਵੀ ਹੈ, ਕੱਖਾਂ ਕਾਨਾਂ ਵਿੱਚ ਵੀ ਹੈ, ਜ਼ਮੀਨ ਦੇ ਤਖਤੇ ਵਿੱਚ ਵੀ ਉਸ ਮਾਲਕ ਦੀ ਤਾਕਤ, ਮੇਰੇ ਮੁਰਸ਼ਦ ਦਾ ਹੁਕਮ ਹੈ, ਜਿੱਥੇ ਕੋਈ ਨਹੀਂ ਦੇਖਦਾ ਹੋਵੇਗਾ, ਉੱਥੇ ਮੁਰਗੀ ਕੱਟਣੀ। ਉਹ ਸਹੀ ਸਲਾਮਤ ਮੁਰਗੀ ਨੂੰ ਲਿਆਇਆ। ਮੁਰਸ਼ਦ ਨੇ ਪੁੱਛਿਆ ਕਿ ਭਾਈ ਤੂੰ ਕਿੱਥੇ ਕੱਟੀ ਹੈ? ਜੀ ਮੈਂ ਇੱਕ ਬੂਝਣਾ ਜਿਹਾ ਦੇ ਹੌਲੇ ਹੋ ਕੇ ਕੱਢ ਲਈ। ਦੂਸਰੇ ਨੂੰ ਪੁੱਛਿਆ, ਕਹਿੰਦਾ ਜੀ ਤੁਹਾਡੇ ਹੁਕਮ ਦੇ ਮੁਤਾਬਕ ਮੈਨੂੰ ਕੋਈ ਜਗ੍ਹਾ ਐਸੀ ਨਹੀਂ ਮਿਲੀ ਕਿ ਜਿੱਥੇ ਤੁਸੀਂ ਨਹੀਂ ਸੀ, ਜਿੱਥੇ ਉਹ ਮਾਲਕ ਦੀ ਤਾਕਤ ਨਹੀਂ ਸੀ, ਮੇਰੇ ਵਿੱਚ ਵੀ ਉਹ ਮਾਲਕ ਦੇਖ ਰਿਹਾ ਹੈ, ਮੁਰਗੀ ਵਿੱਚ ਵੀ ਦੇਖ ਰਿਹਾ ਹੈ, ਇਹਨਾਂ ਕੱਖਾਂ ਕਾਨਾਂ ਵਿੱਚ ਵੀ ਦੇਖ ਰਿਹਾ ਹੈ, ਆਹ ਜ਼ਮੀਨ ਦਾ ਤਖਤਾ ਬਣਿਆ ਜਿਹੜਾ, ਇਹਦੇ ਵਿੱਚ ਵੀ ਉਸ ਮਾਲਕ ਦੀ ਤਾਕਤ, ਉਸ ਮਾਲਕ ਦੀ ਤਾਕਤ ਦੇ ਬਿਨਾਂ ਇਹ ਜ਼ਮੀਨ ਵੀ ਨਹੀਂ ਰਹਿ ਸਕਦੀ। ਇਹਦੇ ਥੱਲੇ ਬੇਸਾਫ ਸਮੁੰਦਰ ਚੱਲ ਰਹੇ ਹੈ ਪਾਣੀ ਦੇ, ਮਿੱਟੀ ਔਰ ਪਾਣੀ ਦਾ ਕੀ ਮੇਲ ਹੈ, ਚਾਹੇ ਇਹਦੇ ਮਿੰਟਾਂ 'ਚ ਘੁੱਲ ਦੇਵੇ, ਲੇਕਿਨ ਇਹ ਉਹਦੇ ਮੌਜ ਆ, ਉਹਦੀ ਮੌਜ ਨਾਲ ਹੀ ਬੱਝੀ ਹੈ। ਮੁਰਸ਼ਦ ਨੇ ਕਿਹਾ, ਭਾਈ ਜਿਸਨੇ ਹਰ ਵਿੱਚ ਹਰ ਜਾਣਿਆ ਉਹ ਪਾਰ ਹੋ ਗਿਆ। ਸੋ ਸਾਡਾ ਇਹ ਫਰਜ਼ ਹੈ ਕਿ ਅਸੀਂ ਹਰ ਵਿੱਚ ਹਰ, ਪਰ ਤਦ ਜਾਣਾਂਗੇ ਜਦ ਆਪਣੇ ਆਪ ਦੀ ਮੈਂ ਮੇਰੀ ਨੂੰ ਛੱਡਾਂਗੇ। ਜੇ ਸ਼ਬਦ ਨਾਲ ਸਾਡਾ ਪਿਆਰ ਹੋਏਗਾ, ਫਿਰ ਸਾਨੂੰ ਪਤਾ ਲੱਗੇਗਾ। ਹਾਂਜੀ, ਆਪਣੇ ਨਹੀਂ ਦੂਰ ਬੂਝੇ ਗੁਰਮੁਖ ਸੇ ਜਾਨ ਪੂਰੇ, ਤਿਨ ਕੀ ਸੰਗਤ ਦੇ ਨਾਲ ਫਰਮਾ ਰਿਹਾ ਹੈ ਕਿ ਇਹਨਾਂ ਦੀ ਸੰਗਤ, ਮਹਾਂਪੁਰਖਾਂ ਦੀ ਸੰਗਤ ਜਿਹੜੀ ਹੈ, ਇਹਦੇ ਵਿੱਚ ਹੀ ਲਾਹ ਹੈ, ਅਤੇ ਇੱਥੋਂ ਹੀ ਸਾਨੂੰ ਵਡਿਆਈ, ਸੱਚੀ ਵਡਿਆਈ ਮਿਲਣੀ। ਅਸੀਂ ਹੋਰ ਹਜ਼ਾਰਾਂ ਸੰਗਤਾਂ ਕਰਦੇ ਹਾਂ, ਲੇਕਿਨ ਇਹ ਕਦੀ ਨਹੀਂ ਅਸੀਂ ਸੋਚਿਆ ਕਿ ਸਾਨੂੰ ਲਾਹ ਹੋਇਆ ਵੀ ਹੈ ਜਾਂ ਨਹੀਂ। ਹਰ ਕੰਮ ਇਨਸਾਨ ਕਰਦਾ ਹੈ, ਹਰ ਕੰਮ ਦੇ ਵਿੱਚੋਂ ਕੋਈ ਨਜ਼ਰੀਆ ਰੱਖਦਾ ਹੈ ਕਿ ਮੈਨੂੰ ਕੋਈ ਲਾਭ ਹੋਵੇ। ਅਗਰ ਉਸ ਨੂੰ ਲਾਭ ਨਹੀਂ ਹੁੰਦਾ ਤਾਂ ਉਸ ਕੰਮ ਨੂੰ ਛੱਡ ਵੀ ਦਿੰਦਾ ਹੈ, ਹੋਰ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਅਸੀਂ ਇਹ ਕਦੇ ਨਹੀਂ ਸੋਚਿਆ, ਅਸੀਂ ਜਿਤਨੇ ਵੀ ਕਰਮ ਕਾਂਡ ਉਸ ਮਾਲਕ ਦੇ ਮਿਲਣ ਵਾਸਤੇ ਕਰ ਰਹੇ ਹਾਂ, ਕਿਆ ਸਾਨੂੰ ਉਹਦੇ 'ਚੋਂ ਲਾਭ ਹੋਇਆ ਜਾਂ ਨਹੀਂ ਹੋਇਆ।
ਅਗਰ ਨਹੀਂ ਹੋਇਆ ਤਾਂ ਸਾਨੂੰ ਬਦਲਣਾ ਚਾਹੀਦਾ, ਪਰ ਅਸੀਂ ਬਦਲਦੇ ਨਹੀਂ, ਅਸੀਂ ਇੰਨੇ ਬਹਾਦੁਰ ਹੀ ਜਾਂਦੇ ਹਾਂ। ਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਸਾਨੂੰ ਇਹ ਲਾਭ ਮਿਲੇਗਾ, ਸਾਡੀ ਚੁਰਾਸੀ ਕੱਟੀ ਜਾਏਗੀ, ਅਸੀਂ ਆਪਣੇ ਘਰ ਚਲੇ ਜਾਵਾਂਗੇ, ਇਹ ਸਾਨੂੰ ਫਾਇਦਾ ਮਿਲੇਗਾ। ਗੁਰੂ ਦੀ ਸੰਗਤ ਦੀ ਇਹ ਵਡਿਆਈ ਹੈ ਕਿ ਉਹਦੇ ਵਿੱਚੋਂ ਸਾਨੂੰ ਫਾਇਦਾ ਮਿਲਦਾ ਹੈ, ਉਹ ਸਾਡੇ ਪਾਸੋਂ ਚੋਰੀਆਂ ਠੱਗੀਆਂ ਫਰੇਬਕਾਰੀਆਂ ਛੁਡਾਏਗਾ ਔਰ ਮਾਲਕ ਦੇ ਪਾਸੇ ਲਗਾਏਗਾ ਕਿ ਭਾਈ ਭਜਨ ਸਿਮਨ ਕਰੋ, ਸਾਧ ਸੰਗਤ ਦੀ ਸੇਵਾ ਔਰ ਸਤਸੰਗ, ਇਹ ਤੁਹਾਡੇ ਅਸਲੀ ਕੰਮ ਨੇ। ਕਿਸੇ ਵੀ ਤੁਸੀਂ ਸਭਾ ਸੁਸਾਇਟੀ ਚਲੇ ਜਾਓ, ਤੁਹਾਨੂੰ ਮਾਲਕ ਦੀ ਬੰਦਗੀ ਵਾਸਤੇ ਕੋਈ ਪ੍ਰਚਾਰ ਕੋਈ ਸਿੱਖਿਆ ਨਹੀਂ ਮਿਲੇਗੀ। ਇਹ ਜੋ ਸੰਤ ਮਹਾਂਪੁਰਖ ਸਾਨੂੰ ਸਿੱਖਿਆ ਦਿੰਦੇ ਹੈ, ਇਹ ਸਾਨੂੰ ਹੋਰ ਕਿਸੇ ਸਭਾ ਸੁਸਾਇਟੀ 'ਚੋਂ ਨਹੀਂ ਮਿਲ ਸਕਦਾ। ਉਹ ਸਾਨੂੰ ਬਾਣੀ ਦੁਆਰੇ ਵੀ ਸਮਝਾਉਂਦੇ ਹੈ, ਇਸ ਤਰ੍ਹਾਂ ਵੀ ਸਮਝਾਉਂਦੇ ਹੈ, ਕਿਉਂਕਿ ਬਾਣੀ ਸਾਡੇ ਇਸੇ ਵਾਸਤੇ ਸਮਝਾਉਣ ਵਾਸਤੇ ਬਣਾਈ ਗਈ ਕਿ ਅਗਲਾ ਆਉਣ ਵਾਲਾ ਸਮਾਂ ਜਿਹੜਾ ਹੈ ਬੜਾ ਭਿਆਨਕ ਸਮਾਂ ਹੈ ਕਿ ਕਿਸੇ ਦੀ ਪਰਤੀਤ ਨਹੀਂ ਕਰਦਾ। ਸੰਤਾਂ ਨੇ ਬਾਣੀ ਇਸ ਵਾਸਤੇ ਬਣਾਈ ਕਿ ਪੜ੍ਹ ਕੇ ਇਹਦਾ ਤਜਰਬਾ ਕਰਨਗੇ ਅਤੇ ਇਹਨਾਂ ਨੂੰ ਫਾਇਦਾ ਹੋਏਗਾ। ਲੇਕਿਨ ਅਸੀਂ ਉਹ ਸੱਚੀ ਸੰਗਤ ਕਰਨ ਵਾਸਤੇ ਤਿਆਰ ਨਹੀਂ ਔਰ ਝੂਠੀਆਂ ਸੰਗਤਾਂ ਕਰਨ ਵਾਸਤੇ ਤਿਆਰ, ਜਿਸ ਤੋਂ ਸਾਨੂੰ ਕੋਈ ਵੀ ਲਾਭ ਨਹੀਂ ਮਿਲਣਾ। ਹਾਂਜੀ, ਯੁੱਗ ਯੁੱਗ ਸੈਂਤ ਆਏ ਤੇਰੇ, ਇੱਕ ਯੁੱਗ ਨਹੀਂ ਪਿਛਲੇ ਯੁੱਗਾਂ ਵਿੱਚ ਵੀ ਆਏ, ਉਹ ਤੇਰੇ ਗੁਣ ਗਾਉਂਦੇ ਰਹੇ, ਉਹਨਾਂ ਦੀ ਰਸਨਾ ਤੇਰੇ ਹੀ ਗੁਣ ਗਾਉਂਦੀ ਰਹੀ, ਤੇਰੀਆਂ ਤਾਰੀਫਾਂ ਕਰਦੀ ਰਹੀ। ਇਹ ਨਹੀਂ ਕਿ ਅੱਜ ਆਏ ਹੈ, ਨਹੀਂ, ਹਰ ਸਮੇਂ ਹਰ ਜ਼ਮਾਨੇ ਵਿੱਚ ਅਤੇ ਹਰ ਯੁੱਗ ਅਤੇ ਹਰ ਸਮਾਜ ਦੇ ਵਿੱਚ ਉਹ ਮਾਲਕ ਦੇ ਪਿਆਰੇ ਆਉਂਦੇ ਰਹੇ ਔਰ ਉਹ ਮਾਲਕ ਦੇ ਗੁਣ ਗਾਉਂਦੇ ਰਹੇ ਔਰ ਸਾਨੂੰ ਅਨਿਆਂ ਜੀਵਾਂ ਨੂੰ ਰਸਤੇ ਪਾਉਂਦੇ ਰਹੇ। ਹਾਂਜੀ, ਯੁੱਗ ਯੁੱਗ ਸੰਤ ਪਲੇ ਪ੍ਰਾਪ ਤੇਰੇ, ਹਰ ਗੁਣ ਗਾਵੇ ਰਸਨਾ ਰਸੇਰੇ, ਉਸ ਤਤ ਕਰੇ ਪਰ ਹਰ ਦੁੱਖ ਟਲ ਦੇ ਨਾਲ ਫਰਮਾ ਰਹੇ ਹੈ, ਹਮੇਸ਼ਾ ਤੇਰੀ ਉਸਤਤ ਕਰਦੇ ਰਹੇ, ਹਮੇਸ਼ਾ ਹੀ ਤੇਰੀ ਉਸਤਤ ਤੇਰੀ ਮਹਿਮਾ ਹੀ ਕਰਦੇ ਰਹੇ, ਉਹਨਾਂ ਦੀ ਤੂੰ ਚਿੰਤਾ ਵੀ ਦੂਰ ਕੀਤੀ, ਉਹਨਾਂ 'ਤੇ ਮਿਹਰ ਕੀਤੀ, ਉਹਨਾਂ ਨੂੰ ਲਾਭ ਮਿਲਦਾ ਗਿਆ। ਹਰ ਯੁੱਗ ਵਿੱਚ ਤੁਸੀਂ ਹਰ ਮਹਾਂਪੁਰਖਾਂ ਦੀ ਇਤਿਹਾਸ ਪੜ੍ਹੋ, ਉਹਨਾਂ ਦੇ ਵੱਲ ਨਜ਼ਰ ਮਾਰੋ ਕਿ ਉਹਨਾਂ ਨੇ ਕੀ ਕੰਮ ਕੀਤੇ ਹੈ, ਕਿਆ ਉਹਨਾਂ ਮਾਲਕ ਦੇ ਗੁਣ ਗਾਏ ਨਹੀਂ, ਉਹਨਾਂ ਮਾਲਕ ਦੀ ਭਗਤੀ ਨਹੀਂ ਕੀਤੀ। ਸਾਨੂੰ ਪਿੱਛੇ ਤੋਂ ਧਿਆਨ ਮਾਰਨਾ ਚਾਹੀਦਾ, ਤਾਂ ਸਾਡੇ 'ਚ ਦ੍ਰਿੜਤਾ ਔਰ ਵਿਸ਼ਵਾਸ ਉਸ ਮਾਲਕ ਦੇ ਮਿਲਣ ਦਾ ਹੈਗਾ। ਜਦ ਤੱਕ ਅਸੀਂ ਪਿੱਛੇ ਧਿਆਨ ਨਹੀਂ ਮਾਰਦੇ, ਤੋ ਆਪਣੀਆਂ ਇਸਤਰੀਆਂ ਨਹੀਂ ਦੇਖਦੇ, ਇੰਨੇ ਚਿਰ ਸਾਡੇ 'ਚ ਵਿਸ਼ਵਾਸ ਆਉਣਾ ਵੀ ਬਹੁਤ ਮੁਸ਼ਕਲ ਹੈ। ਸੰਤਾਂ ਦੀ ਬਾਣੀ ਕਈ ਵਾਰ ਇਹ ਵਿਚਾਰ ਕੀਤੀ ਹੈ, ਸਾਨੂੰ ਜੇ ਇੱਕ ਬਹੁਤ ਬੜਾ ਅੱਛਾ ਸਮਾਂ ਮਿਲਿਆ ਹੈ ਕਿ ਸਾਨੂੰ ਇੱਕ ਪਿਛਲੇ ਜੋ ਮਹਾਂਪੁਰਖ ਹੋ ਚੁੱਕੇ ਹੈ ਉਹਨਾਂ ਦੀ ਇੱਕ ਗਵਾਹੀ ਮਿਲਦੀ ਹੈ, ਉਹਨਾਂ ਦੇ ਸਾਨੂੰ ਇੱਕ ਇਸ਼ਾਰੇ ਮਿਲਦੇ ਹੈ। ਜਿਸ ਵਕਤ ਕੋਈ ਵੀ ਜਿਸ ਸਮੇਂ ਵਿੱਚ ਕੋਈ ਵੀ ਐਸਾ ਮਹਾਂਪੁਰਖ ਨਹੀਂ ਹੋਏਗਾ
ਨਹੀਂ ਵੇਦ ਸ਼ਾਸਤਰ, ਨਹੀਂ ਗ੍ਰੰਥ ਪੋਥੀਆਂ, ਨਹੀਂ ਕੋਈ ਬਾਣੀ ਹੋਵੇਗੀ, ਉਸ ਵਕਤ ਇਹ ਜੀਵ ਕੀ ਕਰਦਾ ਹੋਏਗਾ? ਇਹਦਾ ਮਾਲਕ ਦੇ ਪਾਸੇ ਕਿਸ ਤਰ੍ਹਾਂ ਵਿਸ਼ਵਾਸ ਹੋਏਗਾ? ਹਾਲੀ ਸਾਨੂੰ ਗ੍ਰੰਥਾਂ ਪੋਥੀਆਂ ਸ਼ਾਸਤਰਾਂ ਵੇਦਾਂ ਵਿੱਚ, ਗੀਤਾ ਵਿੱਚ, ਹੋਰ ਕਈ ਪੁਰਾਣਾਂ ਦੇ ਵਿੱਚ ਸਾਨੂੰ ਦੱਸ ਰਹੇ ਹੌਲੀਏ ਪੈਗੰਬਰ, ਰਿਸ਼ੀ ਮੁਨੀ, ਮਹਾਂਪੁਰਖ ਪਰਮਾਤਮਾ ਦਾ ਇਸ਼ਾਰਾ ਦੇ ਰਹੇ, ਔਰ ਕਿਸ ਤਰੀਕੇ ਨਾਲ ਤੁਸੀਂ ਉਸ ਮਾਲਕ ਨੂੰ ਮਿਲ ਸਕਦੇ ਹੋ, ਉਹ ਤਰੀਕਾ ਵੀ ਸਾਨੂੰ ਦੱਸ ਰਹੇ, ਫਿਰ ਵੀ ਸਾਡੇ ਵਿੱਚ ਵਿਸ਼ਵਾਸ ਨਹੀਂ ਆਉਂਦਾ, ਦ੍ਰਿੜਤਾ ਨਹੀਂ ਆਉਂਦੀ, ਅਸੀਂ ਉਸ ਪਾਸੇ 'ਤੇ ਚੱਲਣ ਵਾਸਤੇ ਸ਼ੁਰੂ ਨਜ਼ਰ ਆ ਜਣੇ ਖੁਸ਼ ਨਹੀਂ ਹੈਗੇ। ਪਰ ਜਿਸ ਵਕਤ ਹੈ ਨਹੀਂ ਸੀ ਕੁਛ ਵੀ, ਉਸ ਵਕਤ ਕੀ ਹੁੰਦਾ ਹੋਏਗਾ? ਉਸ ਵਕਤ ਅਸੀਂ ਦੇਖਣਾ ਹੈ ਕਿ ਜਿਨ੍ਹਾਂ ਨੇ ਉਸ ਵਕਤ ਪਰਮਾਤਮਾ ਦੀ ਤਪੱਸਿਆ ਕੀਤੀ ਹੋਵੇਗੀ, ਉਹਨਾਂ ਦੇ ਵਿੱਚ ਕਿਤਨਾ ਪਿਆਰ ਹੋਏਗਾ। ਇਹ ਧਰੂਪ ਭਗਤ ਦੀ ਸਾਖੀ ਹੈ, ਜਿਹੜਾ ਕੀਤਾ ਠੀਕ ਉਹਨਾਂ ਦੇ ਨਿਸ਼ਾਨੇ ਬਣੇ। ਧਰੂਪ ਭਗਤ ਦੀ ਮਾਤਾ ਸੀ ਜਿਹੜੀ, ਧਰੂਪ ਭਗਤ ਦੇ ਪਿਤਾ ਨੇ ਦੋ ਸ਼ਾਦੀਆਂ ਕੀਤੀਆਂ ਸੀ। ਧਰੂਪ ਭਗਤ ਆਪਣੇ ਪਿਤਾ ਦੀ ਗੋਦ ਵਿੱਚ ਬੈਠਾ ਸੀ ਅਤੇ ਉਸਦੀ ਮਤਰੇਈ ਮਾਤਾ ਆਈ, ਉਸ ਨਾਲ ਉਹਦੀ ਗੋਦ ਚੋਂ ਬਾਹ ਫੜ ਕੇ ਕੱਢ ਕੇ ਬਾਹਰ ਕਿ ਤੇਰਾ ਕੀ ਹੱਕ ਹੈ ਇਹਦੇ ਇੱਥੇ ਬਹਿਣ ਦਾ? ਤੇਰਾ ਕੋਈ ਹੱਕ ਨਹੀਂ। ਧਰੂਪ ਭਗਤ ਛੋਟਾ ਬੱਚਾ ਸੀ, ਉਹ ਆਪਣੀ ਮਾਤਾ ਪਾਸ ਰੋਂਦਾ ਰੋਂਦਾ ਗਿਆ, ਮਾਤਾ ਨੂੰ ਪੁੱਛਣ ਲੱਗਾ ਕਿ ਤੂੰ ਦੱਸ ਇਹਨਾਂ ਦੀ ਨੌਕਰਾਣੀ ਹੈ ਜਾਂ ਰਾਣੀ ਹੈ ਜਾਂ ਕੀ ਹੈਗੀ? ਮੇਰਾ ਪਿਤਾ ਦੇ ਪਾਸ ਬੈਠਣ ਦਾ ਕੋਈ ਹੱਕ ਨਹੀਂ, ਮੈਂ ਉਹਨਾਂ ਦੀ ਗੋਦ ਵਿੱਚ ਨਹੀਂ ਬੈਠ ਸਕਦਾ। ਹੁਣ ਮਾਤਾ ਕੀ ਜਵਾਬ ਦੇਵੇ ਕਿ ਮੈਂ ਕੌਣ ਹਾਂ? ਮਾਤਾ ਦੇ ਮੁੱਖੋਂ ਇਹ ਨਿਕਲਿਆ ਕਿ ਬੇਟਾ, ਕਿ ਇਸ ਵਾਸਤੇ ਕੋਈ ਚੰਗੇ ਕੰਮ ਕਰਨ ਦੀ, ਕੋਈ ਤਪੱਸਿਆ ਕਰਨ ਦੀ ਜ਼ਰੂਰਤ ਹੈ, ਕਿ ਕਰਮ ਜਦੋਂ ਬੰਦੇ ਦਾ ਹੁੰਦਾ ਉਹਦਾ ਹੱਕ ਬਣ ਜਾਂਦਾ। ਛੋਟਾ ਬੱਚਾ ਸੀ, ਉਹਦੇ ਮਨ 'ਚ ਗੱਲ ਪੈ ਗਈ। ਜਦ ਰਾਤ ਪਈ ਤਾਂ ਉਹ ਆਪਣੇ ਰਾਜ ਮਹੱਲਾਂ 'ਚੋਂ ਨਿਕਲ ਕੇ ਬਾਹਰ ਤੁਰ ਪਏ। ਜਦੋਂ ਸੁਬਾਹ ਹੋਈ, ਰੂਪ ਭਗਤ ਨਹੀਂ ਲੱਭਾ, ਸਾਰੇ ਰਾਜ ਵਿੱਚ ਰੌਲਾ ਪੈ ਗਿਆ, ਸ਼ਹਿਰ ਵਿੱਚ ਲੱਭਣਾ ਸ਼ੁਰੂ ਹੋ ਗਏ। ਅੱਧਾ ਰਾਜ ਦੇ ਦਿਆਂਗਾ, ਔਕੜਾਂ ਨੇ ਇਸ ਮਾਲਕ ਦੇ ਨਾਮ ਦੇ ਵਿੱਚ ਵੀ ਬੜੀਆਂ ਔਕੜਾਂ ਆਉਂਦੀਆਂ ਨੇ, ਬੜੇ ਤੂਫਾਨ ਆਉਂਦੇ ਆ। ਤੂੰ ਬੱਚਾ ਹੈ ਤੇ ਤੂੰ ਵਾਪਸ ਚੱਲ, ਤੇਰਾ ਪਿਤਾ ਤੈਨੂੰ ਅੱਧਾ ਰਾਜ ਦੇ ਦਿੰਦਾ। ਤੇ ਧਰੂਪ ਭਗਤ ਨੇ ਸੋਚਿਆ ਕਿ ਹਾਲੀ ਮੈਂ ਤਪੱਸਿਆ ਕੀਤੀ ਨਹੀਂ ਤੇ ਮੈਨੂੰ ਅੱਧਾ ਰਾਜ ਮਿਲਣਾ ਸ਼ੁਰੂ ਹੋ ਗਿਆ, ਜਿਹੜਾ ਮੈਨੂੰ ਕੋਲ ਨਹੀਂ ਸੀ ਬਹਿਣ ਦਿੰਦੇ। ਹੈਂਜੀ, ਮੈਨੂੰ ਕਿਹਾ ਸੀ ਕਿ ਤੂੰ ਇੱਥੇ ਬੈਠ ਨਹੀਂ ਸਕਦਾ, ਇਹ ਗੋਦ ਵਿੱਚ ਬੈਠ ਨਹੀਂ ਸਕਦਾ, ਤੇਰਾ ਕੋਈ ਹੱਕ ਨਹੀਂ। ਮੇਰਾ ਬੈਠਣ ਦਾ ਹੱਕ ਨਹੀਂ ਸੀ, ਅੱਜ ਮੈਂ ਪਰਮਾਤਮਾ ਦੀ ਤਰਫ ਤੁਰਿਆ ਤੇ ਮੇਰਾ ਅੱਧਾ ਰਾਜ ਮਨਜ਼ੂਰ ਹੋ ਗਿਆ, ਤੇ ਜੇ ਮੈਂ ਤਪੱਸਿਆ ਕਰਾਂ ਫਿਰ ਕੀ ਹੋਊਗਾ? ਧਰੂਪ ਭਗਤ ਮੰਨਿਆ ਨੇ, ਕਹਿੰਦਾ ਕਿ ਮੈਨੂੰ ਰਾਜ ਦੀ ਜ਼ਰੂਰਤ ਨਹੀਂ, ਮੈਂ ਤਪੱਸਿਆ ਕਰਨੀ ਹੈ। ਧਰੂਪ ਭਗਤ ਨੇ ਤਪੱਸਿਆ ਕੀਤੀ, ਫਿਰ ਉਹੀ ਰਾਜ ਧਰੂਪ ਭਗਤ ਨੇ ਕੀਤਾ ਜਿਹਨੂੰ ਕਿ ਗੋਦ ਵਿੱਚ ਬਹਿਣ ਦਾ ਹੱਕ ਨਹੀਂ ਸੀ, ਬਾਹੋਂ ਫੜ ਕੇ ਬਾਹਰ ਕੱਢ ਦਿੱਤਾ। ਫਿਰ ਉਸਨੇ ਕਈ ਯੁੱਗ ਰਾਜ ਕੀਤਾ। ਸੋ ਮਕਸਦ ਇਹ ਹੈ ਕਿ ਉਸ ਪਰਮਾਤਮਾ ਦਾ ਨਾਮ ਜਿਹੜਾ ਹੈ ਉਹਦੇ ਵਿੱਚੋਂ ਸਾਧ ਸੰਗਤ 'ਚੋਂ, ਬਸ਼ਰਤੇ ਸਾਡੇ ਧਿਆਨ ਨੇਕ ਪਾਕ ਹੋਣ, ਅਸੀਂ ਉਸ ਮਾਲਕ ਦੇ ਪਾਸੇ ਚੱਲਦੇ ਹੋਈਏ। ਜਿਸ ਤਰ੍ਹਾਂ ਬਹੁਤ ਸਾਰੇ ਲੋਕ ਸੰਤਾਂ ਮਹਾਂਪੁਰਖਾਂ ਦੀ ਟੇਕ ਰੱਖ ਲੈਂਦੇ ਹੈ ਅਤੇ ਆਮ ਪਬਲਿਕ ਨੂੰ ਸਮਝਾਉਣ ਵਾਸਤੇ ਇਰਾਦਾ ਕੁਝ ਹੋਰ ਹੁੰਦਾ ਹੈ ਅਤੇ ਟੇਕ ਮਹਾਂਪੁਰਖਾਂ ਦੀ ਰੱਖੀ ਹੁੰਦੀ, ਗੱਲਾਂ ਕੁਝ ਹੋਰ ਹੁੰਦੀਆਂ ਨੇ। ਨਹੀਂ, ਜਿਹੜੀ ਸਾਡੀ ਟੇਕ ਹੈ ਸਾਡਾ ਇਰਾਦਾ ਵੀ ਉੱਦਾਂ ਦਾ ਹੋਣਾ ਚਾਹੀਦਾ ਅਤੇ ਉਹਨਾਂ ਦੇ ਕਹਿਣੇ ਮੁਤਾਬਕ ਅਸੀਂ ਕੁਛ ਨਾ ਕੁਛ ਕੰਮ ਕਰੀਏ ਅਤੇ ਉਸ ਦੇ ਵਿੱਚੋਂ ਫਿਰ ਜ਼ਰੂਰ ਫਲ ਮਿਲੇਗਾ। ਆਪਣੀ ਗੱਲ ਕਰਨੀ ਤਾਂ ਨਹੀਂ ਚਾਹੀਦੀ ਵੈਸੇ,
ਪਰ ਮੌਕੇ ਦੇ ਮੁਤਾਬਕ ਰਹਿ ਨਹੀਂ ਸਕਦੀ, ਕਰਨਾ ਵੀ ਪੈਂਦੀ ਹੈ। ਅਸੀਂ ਇੱਕ ਸਾਲ ਸਲਾਹ ਕਰਦੇ ਰਹੇ ਕਿ ਘਰ ਬਾਰ ਛੱਡ ਦੇਣਾ ਚਾਹੀਦਾ ਅਤੇ ਭਜਨ ਕਰਨਾ ਚਾਹੀਦਾ ਕਿਧਰੇ ਜਾ ਕੇ। ਅਸੀਂ ਬਾਹਰ ਗੁਫਾ ਬਣਾ ਲਈ, ਮਹਾਰਾਜ ਦਾ ਦੌਰਾ ਲਿਆ, ਗੁਫਾ ਬਣਾ ਲਈ ਅਤੇ ਉਸ ਗੁਫਾ ਦੇ ਵਿੱਚ ਮੈਂ ਚਲਾ ਗਿਆ। 3 ਦਿਨ ਤਾਂ ਸਾਡਾ ਭਾਈ ਉੱਧਰ ਆਇਆ ਹੀ ਨਹੀਂ, ਗੁੱਸੇ 'ਚ ਹੀ ਗੁੱਸਾ ਚੜਿਆ ਰਿਹਾ। 3 ਦਿਨ ਦੇ ਬਾਅਦ ਗੁਫਾ 'ਤੇ ਆਇਆ ਅਤੇ ਇੱਕ ਬੜਾ ਬਾਵਾ ਲਫਾਫਾ ਮਿਸ਼ਰੀ ਦਾ, ਮਿਸ਼ਰੀ ਆਉਂਦੀ ਸੀ ਬੜੀ, ਮਿਸ਼ਰੀ ਅਤੇ ਬਦਾਮਾਂ ਦਾ ਇੱਕ ਲਫਾਫਾ, ਅਤੇ ਬਾਹਰ ਰੋਣ ਲੱਗ ਪਿਆ ਅਤੇ ਮੈਂ ਬਾਹਰ ਨਿਕਲਿਆ ਅਤੇ ਮੈਂ ਕੀ ਗੱਲ ਹੋਈ, ਕਹਿੰਦੇ ਤੁਸੀਂ ਦੱਸਿਆ ਨਹੀਂ। ਮੈਂ ਕਿਹਾ ਮੌਤ ਦੇ ਦਿਨ ਦੱਸਣੇ ਨਹੀਂ ਹੁੰਦੇ, ਇਹਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆ ਜਾਣੀ ਹੈ ਬੰਦੇ ਨੂੰ, ਇਹਦਾ ਕੀ ਦੱਸਣਾ ਹੁੰਦਾ। ਅਤੇ ਉਹ ਬਦਾਮ ਅਤੇ ਮਿਸ਼ਰੀ ਮੈਨੂੰ ਦੇਵੇ, ਅਤੇ ਮੈਂ ਆਖਿਆ ਵੀ ਮੈਂ ਕੀ ਕਰਨੇ ਆਏ, ਇਹ ਪਾਣੀ ਪੂਣੀ ਮਿੱਠਾ ਬਣਾ ਕੇ ਪੀ। ਮੈਂ ਸੋਚਿਆ 3 ਦਿਨ ਹੀ ਹੋਇਆ ਆਇਆ, ਜੇ ਤਾਂ ਮੈਂ ਉਹਦੇ ਪੱਠੇ ਵੜਦਾ ਤਾਂ ਇੰਨੇ ਬਦਾਮ ਲੈ ਕੇ ਦੇਣੇ ਭਲਾ, ਜਾਂ ਮਿਸ਼ਰੀ ਲਿਆ ਕੇ ਦੇਣੀ ਸੀ, ਹੈਂ ਪੱਠੇ ਵੜਦਾ ਹੁੰਦਾ ਕਿ ਵੀ ਵੜਦਾ ਕਿ ਕਿੰਨੇ ਕੁ ਲਿਆਈਏ ਦਿੱਤੇ, ਹੈਂ ਕੌਣ ਲਿਆਈਏ ਦਿੰਦਾ ਹੈਗਾ ਘਰਾਂ ਦੇ ਵਿੱਚ ਬਦਾਮ ਲਿਆਉਣ ਡਿਆ, ਮਿਸ਼ਰੀਆਂ ਲਿਆਉਣ ਡਿਆ। ਜਾਂ ਮੈਂ ਕਿਹਾ 3 ਦਿਨ ਦੇ ਵਿੱਚ ਹੀ ਬਦਾਮ ਆ ਗਏ, ਮਿਸ਼ਰੀ ਆ ਗਈ, ਇਹਦੇ ਵਿੱਚ ਕੁਛ ਹੈ ਜੀ, ਇਸ ਕੰਮ ਦੇ ਵਿੱਚ ਕੋਈ ਫਾਇਦਾ ਹੈਗਾ। ਸੋ ਮਕਸਦ ਇਹ ਹੈ ਕਿ ਜੋ ਮਹਾਂਪੁਰਖ ਦੱਸ ਰਹੇ ਬਾਣੀ ਵਿੱਚ ਉਹ ਆਪਣੇ ਤਜ਼ਰਬੇ ਦੱਸ ਰਹੇ ਕਿ ਸਾਧੂਆਂ ਸੰਤਾਂ ਮਹਾਂਪੁਰਖਾਂ ਦੀ ਸੰਗਤ ਵਿੱਚ ਸਾਨੂੰ ਬਹੁਤ ਬੜਾ ਲਾਭ ਮਿਲਦਾ ਹੈ, ਅਤੇ ਉਹ ਲਾਭ ਮਿਲਦਾ ਹੈ ਕਿ ਜਿਹੜਾ ਸਾਨੂੰ ਸਾਡੀ 84 ਕੱਟ ਦਿੰਦਾ ਹੈ, ਸਾਨੂੰ ਆਪਣੇ ਘਰ ਲੈ ਜਾਂਦਾ। ਇਹ ਦੁਨੀਆਂ ਦਾ ਲਾਭ ਨਹੀਂ ਕਿ ਦੁਨੀਆਂ ਦਾ ਧਨ ਪਦਾਰਥ ਕਿਸੇ ਨੂੰ ਮਿਲ ਗਿਆ, ਉਹ ਕਹਿੰਦਾ ਹੈ ਕਿ ਮੈਨੂੰ ਬੜਾ ਫਾਇਦਾ ਹੋਇਆ, ਬੜਾ ਮੈਨੂੰ ਇਹਦਾ ਨਫਾ ਹੋਇਆ ਹੈ, ਇਹ ਤਾਂ ਇੱਥੇ ਦਾ ਇੱਥੇ ਹੀ ਰਹਿ ਜਾਣਾ, ਇਹ ਮਿਲਿਆ ਨਾ ਮਿਲਿਆ ਇੱਕੋ ਹੀ ਚੀਜ਼ ਹੈਗੀ। ਲੇਕਿਨ ਜਿਸ ਚੀਜ਼ ਵਿੱਚੋਂ ਨਫਾ ਹੋਣਾ ਹੈ ਉਹ ਸਾਨੂੰ ਮਿਲੇ ਦੇ ਤਦ, ਜਿਹਨਾਂ ਦੇ ਦਰਬਾਰ 'ਚ ਤੁਸੀਂ ਬੈਠੇ ਹੋ, ਕਈ ਵਾਰ ਕਹਿੰਦੇ ਹੁੰਦੇ ਸਾਨੂੰ ਪਿੰਡ ਦੇ ਲੋਕ ਕਹਿੰਦੇ ਸਾਡਾ ਨੱਕ ਵੱਢ ਕੇ ਚੱਲੇ ਆ ਜਦੋਂ ਵਿਆਹ ਇੱਕ ਕਰਕੇ ਆਏ, ਅਤੇ ਮੇਰਾ ਤਾਂ ਨੱਕ ਬਣ ਗਿਆ, ਸਗੋਂ ਵਢੋਇਆ ਉਹਨਾਂ ਦਾ ਹੋਊਗਾ, ਹੈ ਜੀ ਮੇਰਾ ਨੱਕ ਚੰਗਾ ਹੋ ਗਿਆ। ਭਜਨ ਬੰਦਗੀ ਕੀਤੀ, ਇੱਕ ਵਾਰ ਇੱਕ ਜਗ੍ਹਾ ਗਏ ਅਤੇ ਉਹ ਟੁੱਟੀ ਜਿਹੀ ਮੰਜੀ 'ਤੇ ਬੁੱਢਾ ਇੱਕ ਬੈਠਾ, ਮਹਾਰਾਜ ਦੇ ਨਾਲ ਸੀ ਅਸੀਂ, ਅਤੇ ਪਾਟਾ ਜਾ ਕੇ ਇਸ ਉੱਤੇ ਲਿਆ ਅਤੇ ਕਹਿਣ ਲੱਗਾ ਇਹ ਤੇਜਾ ਸਿੰਘ ਮੇਰਾ ਹੀ ਆਣੀ ਹੈ। ਮੈਂ ਕਿਹਾ ਦੇਖੋ ਇਸ ਨੇ ਉਮਰ ਗਿਣ ਲਈ, ਕਮਾਈ ਨਹੀਂ ਗਿਣੀ, ਕਿ ਤੂੰ ਟੁੱਟੇ ਹੀ ਮੰਜੀ 'ਤੇ ਬੈਠਾ, ਪਾਟਾ ਕੇਸ ਲਿਆ ਹੈ, ਕਿ ਇਹਨਾਂ ਬਸ ਤੂੰ ਇਹ ਨਹੀਂ ਦੇਖਿਆ ਵੀ ਇਹਨਾਂ ਦੀ ਕਮਾਈ ਨਹੀਂ ਦੇਖੀ, ਸਿਰਫ ਉਮਰ ਦੇਖ ਲਈ, ਇਹਨਾਂ ਦੇ ਲੋਕ ਪਰਲੋਕ ਵਿੱਚ ਸ਼ੋਭਾ ਅਤੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਉਹਨਾਂ ਦੀ ਰਚਨਾ ਰਚੀ ਹੈਗੀ ਹੈ। ਸੋ ਇਸ ਤਰ੍ਹਾਂ ਅਸੀਂ ਉਮਰਾਂ ਗਿਣ ਲੈਂਦੇ ਹਾਂ ਇੱਕ ਦੂਸਰੇ ਦੀਆਂ, ਅਤੇ ਕਮਾਈ ਨਹੀਂ ਦੇਖਦੇ ਕਿ ਕਮਾਈ ਕੀ ਹੈ। ਸੋ ਜੋ ਬਾਣੀ ਵਿੱਚ ਮਹਾਂਪੁਰਖ ਫਰਮਾਉਂਦੇ ਉਹ ਠੀਕ ਫਰਮਾਉਂਦੇ ਹੈ ਕਿ ਭਾਈ ਸੰਤਾਂ ਮਹਾਂਪੁਰਖਾਂ ਦੀ ਸੰਗਤ ਦਾ ਸਾਨੂੰ ਬਹੁਤ ਬੜਾ ਲਾਭ ਮਿਲਦਾ ਹੈ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਉਹ ਮਾਲਕ ਦੇ ਪਰਾਗ ਵਿੱਚ ਹਮੇਸ਼ਾ ਜਾਗਦੇ ਹਾੜੇ ਕਰਦੇ ਹੈ, ਮਾਲਕ ਦੇ ਮਿਲਣ ਦੇ ਫਰਿਆਦਾਂ ਕਰਦੇ ਹੈ, ਉਹ ਇਸ ਮੋਹ ਮਾਇਆ ਦੀ ਨੀਂਦ ਵਿੱਚ ਸੌਂਦੇ ਨਹੀਂ। ਅਸੀਂ ਸਾਰੀ ਦੁਨੀਆ ਮੋਹ ਮਾਇਆ ਦੀ ਨੀਂਦ ਵਿੱਚ ਗਲਤਾਨ ਹਾਂ, ਸਾਨੂੰ ਕੋਈ ਸਮਝ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਤਰ੍ਹਾਂ ਬਾਣੀ 'ਚ ਫਰਮਾਇਆ ਹੈ, ਮਾਇਆਕਾਰੀ ਅੰਨਾ ਬੋਲਾ ਸ਼ਬਦ ਨਾ ਸੁਣੇ ਬੋਰੌਲ ਕਚੌਲਾ, ਅਸੀਂ ਅੱਖਾਂ ਤੋਂ ਅੰਨੇ ਹੋ ਗਏ ਔਰ ਕੰਨਾਂ ਤੋਂ ਬੋਲੇ ਹੋ ਗਏ, ਇਹ ਸਾਡੀ ਹਾਲਤ ਹੋ ਗਈ। ਅਸੀਂ ਉਸ ਸ਼ਬਦ ਨੂੰ ਸੁਣਿਆ ਨਹੀਂ, ਨਾ ਉਹ ਸ਼ਬਦ ਨੂੰ ਅਸੀਂ ਦੇਖਿਆ, ਨਾ ਉਹ ਅੰਦਰ ਚੰਦਰਮੇ ਸੂਰਜ ਸਿਤਾਰੇ ਚੜ੍ਹੇ, ਨਾ ਅਸੀਂ ਉਹਨਾਂ ਨੂੰ ਦੇਖਿਆ। ਅੰਦਰ ਦੀ ਖੁਸ਼ੀ ਨੂੰ ਅਸੀਂ ਜਾਣਦੇ ਹੀ ਨਹੀਂ ਕਿ ਸਾਡੇ ਅੰਦਰ ਕੀ ਖੁਸ਼ੀ ਹੈ। ਹਾਂਜੀ
ਕਈ ਵਾਰ ਹਜ਼ੂਰ ਨੂੰ ਪੁੱਛਿਆ ਕਿ ਤੁਸੀਂ ਦੱਸੋ ਕਿਹੜੀਆਂ ਕੁਲਾਂ ਕਰਦੀਆਂ। ਮੌਕੇ ਦੀਆਂ ਕੁਲਾਂ ਤੇ ਮੰਨਦੀਆਂ ਹੀ ਨਹੀਂ ਸਾਧੂ ਨੂੰ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਬਾਣੀ 'ਚ ਫਰਮਾਇਆ ਉਹਨਾਂ ਨੇ, ਉਹਨਾਂ ਦੇ ਤਜਰਬੇ ਹੈ। ਉਹਨਾਂ ਦੱਸਿਆ ਹੈ ਨਾਨਕੀਏ, ਦਾਦਕੀਏ, ਸਹੁਰੀਏ, ਲੰਗੋਟੀਏ, ਜਾਤ ਇਹ ਨਹੀਂ ਮੰਨਦੇ। ਕਿ ਨਾਨਕੀਏ ਕਹਿੰਦੇ ਸਾਡਾ ਦੋਤਰ ਹੈ, ਅਤੇ ਘਰ ਦੇ ਕਹਿੰਦੇ ਸਾਡਾ ਧੀ ਪੁੱਤਰ ਹੈ, ਅਤੇ ਜਿਹੜੇ ਛੋਟੀ ਉਮਰ ਦੇ ਹੁੰਦੇ ਆ ਉਹ ਯਾਰ ਦੋਸਤ ਸਮਝਦੇ ਹੈ, ਹੈਂਜੀ, ਅਤੇ ਸਹੁਰੀਏ ਜਿਹੜੇ ਉਹ ਜਵਾਈ ਕਹਿੰਦੇ ਹੈ। ਉਹ ਇਸੇ ਤਰ੍ਹਾਂ ਹੀ ਸਾਰੇ ਰਿਸ਼ਤੇ ਜਿਹੜੇ ਹੈ ਉਹ ਰਿਸ਼ਤੇ ਹੀ ਸਮਝਦੇ ਹੈ। ਕਦੀ ਵੀ ਕਿਸੇ ਨੇ ਮਹਾਂਪੁਰਖਾਂ ਨੂੰ ਉਹਨਾਂ ਨੂੰ ਮਹਾਂਪੁਰਖ ਨਹੀਂ ਕਿਹਾ। ਅਤੇ ਕਿਹੜੇ ਕੁਲਾਂ ਕਿਹੜੀਆਂ ਨੇ ਜਿਹੜੀਆਂ ਤਰਦੀਆਂ ਨੇ? ਮਹਾਰਾਜ ਕਹਿਣ ਲੱਗੇ ਮੌਕੇ ਦੀ ਕੁਲ ਜਿਹੜੀ ਮੰਨ ਲਏਗੀ ਉਹ ਤਰ ਜਾਏਗੀ, ਜਿਹੜੀ ਮੰਨ ਲਏਗੀ ਮੌਕਿਆਂ ਪਰ ਵੀ, ਹੈਂਜੀ, ਉਹ ਸਾਧੂ ਕਰਕੇ ਮੰਨੇ, ਉਹ ਇਹ ਨਾ ਮੰਨੇ ਰਿਸ਼ਤੇਦਾਰ ਕਰਕੇ ਨਾ ਮੰਨੇ, ਉਹ ਸਾਧੂ ਕਰਕੇ ਆਮ ਸੰਗਤ ਦੀ ਤਰ੍ਹਾਂ ਉਹਨਾਂ ਦਾ ਪਿਆਰ ਹੋਵੇ। ਉਹ ਕੁਛ ਆਪਣਾ ਹੱਕ ਨਾ ਰੱਖੇ ਕੋਈ, ਹੱਕ ਤਾਂ ਸਾਧੂ ਜਦੋਂ ਹੁੰਦਾ ਸਾਰਿਆਂ ਦਾ ਹੱਕ ਹੁੰਦਾ, ਉਹ ਕਿਸੇ ਰਿਸ਼ਤੇਦਾਰ ਦਾ ਤਾਂ ਹੱਕ ਹੀ ਨਹੀਂ। ਉਹਦੇ ਵਿੱਚ ਤਾਂ ਸਾਰਿਆਂ ਦਾ ਹੱਕ ਹੁੰਦਾ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਸਾਰਿਆਂ ਦਾ ਹੱਕ ਹੁੰਦਾ ਹੈ ਸਾਧੂ ਦਾ, ਉਹ ਕੁਲ ਤਰ ਜਾਏਗੀ। ਬਾਕੀ ਜਿਹੜੀਆਂ ਪਿਛਲੀਆਂ ਕੁਲਾਂ ਜਿਹੜੇ ਪਿੱਛੇ ਗਏ ਹੁੰਦੇ ਹੈ, ਉਹ ਕਦੀ ਕੋਈ ਪਸ਼ੂ ਦੇ ਜਨਮ ਵਿੱਚ ਹੈ, ਕੋਈ ਦਰੱਖਤਾਂ ਦੇ ਜਨਮ ਵਿੱਚ ਹੈ, ਕੋਈ ਕਿਸੇ ਹੋਰ ਜਨਮ ਵਿੱਚ ਹੈ, ਕੋਈ ਬੰਦਾ ਹੈ, ਉਹਨਾਂ ਦਾ ਕੋਈ ਨਾ ਕੋਈ ਸਾਧਨ ਬਣ ਜਾਂਦਾ, ਉਹ ਸੰਤਾਂ ਦੇ ਨਿਕਟ ਉਹਨਾਂ ਦੇ ਦਰਬਾਰ ਆ ਜਾਂਦੇ ਹੈ, ਉਹ ਉਸ ਤਰੀਕੇ ਦੇ ਨਾਲ ਜਾਣੇ ਉਹ ਵੀ ਫਿਰ ਕਰ ਜਾਂਦੇ ਹੈਗੇ, ਜਿਹੜੇ ਬੇਵਾਕਫ ਹੈਗੇ, ਜਿਹਨਾਂ ਦੀ ਵਾਕਫੀ ਨਹੀਂ ਹੈ। ਓ ਜਾਗ ਰਹੇ ਨਾ ਸੁਤੇ ਦੇਸੇ, ਉਹ ਜਾਗਦੇ ਵੀ ਹੈਗੇ, ਸੌਂਦੇ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਸੁੱਤੇ ਦੇਖਦੇ ਹਾਂ ਵੀ ਸੁੱਤੇ ਹੈ, ਉਹ ਵਿੱਚੋਂ ਜਾਗਦੇ ਹੈਗੇ। ਜਾਓ ਕਿਸੇ ਤੁਸੀਂ ਭਜਨ ਵਾਲੇ ਬੰਦੇ ਨੂੰ ਆਵਾਜ਼ ਮਾਰੋ, ਇੱਕ ਆਵਾਜ਼ ਦੇ ਨਾਲ ਉਹ ਬੋਲੇਗਾ, ਹੈ ਜੀ, ਜਿਹੜਾ ਨਹੀਂ ਕਰਦਾ ਉਹਨੂੰ ਤੁਸੀਂ ਆਵਾਜ਼ਾਂ ਮਾਰੀ ਜਾਓ ਬੋਲੇਗਾ ਹੀ ਨਹੀਂ। ਉਹ ਪਤਾ ਨਹੀਂ ਤਿੰਨ ਕਿਸਮਾਂ ਇਹਦੇ ਸੌਣ ਦੀਆਂ ਹੁੰਦੀਆਂ ਨੇ। ਸਾਧੂ ਜਿਹੜੇ ਹੈ ਉਹ ਧਿਆਨ ਇੱਥੇ ਰੱਖ ਕੇ ਸੌਂਦੇ ਹੈ, ਉਹ ਜਾਗਦੇ ਵੀ ਸੌਂਦੇ ਵੀ, ਉਹਨਾਂ ਦਾ ਸੌਣ ਅਤੇ ਜਾਗਣ ਦਾ ਕੋਈ ਪਤਾ ਨਹੀਂ ਹੈਗਾ, ਹੈਂਜੀ। ਨੰਬਰ ਦੂਸਰਾ, ਅਸੀਂ ਸੌਂਦੇ ਆ ਕੇ ਕੈਂਠ ਵਿੱਚ ਕੁਛ ਥੱਲੇ ਆ ਜਾਂਦੇ ਹਾਂ। ਨੰਬਰ ਤੀਸਰਾ, ਅਸੀਂ ਨਾਭੀ ਕਮਲ ਵਿੱਚ ਆ ਕੇ ਸੌਂਦੇ ਹਾਂ। ਨਾਭੀ ਜਿਹੜਾ ਤਿੰਨ ਜਿਹੜਾ ਕੈਂਠ ਵਿੱਚ ਆ ਕੇ ਸੌਂਦਾ ਹੈ, ਉਹ ਦੋ ਚਾਰ ਆਵਾਜ਼ਾਂ ਨਾਲ ਜ਼ਰੂਰ ਜਾਗ ਪਏਗਾ। ਜਿਹੜਾ ਨਾਭੀ ਵਿੱਚ ਆ ਜਾਂਦਾ ਹੈ, ਇੱਥੇ ਸੁਰਤੀ ਆ ਜਾਂਦੀ ਹੈ, ਇੱਥੋਂ ਕਈ ਰਸਤੇ ਖਿੰਡਦੇ ਹੈ ਔਰ ਕਈ ਸੜਕਾਂ ਜਗ੍ਹਾ ਜਗ੍ਹਾ ਨੂੰ ਜਾਂਦੀਆਂ ਨੇ, ਪਤਾ ਨਹੀਂ ਉਹ ਕਿਹੜੇ ਪਾਸੇ ਨੂੰ ਤੁਰ ਗਿਆ। ਉੱਥੇ ਬਾਜਾਂ ਮਾਰਨ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ ਕਿ ਬਾਜਾਂ ਦੇ ਨਾਲ ਉਹ ਜਾਗ ਪਏਗਾ, ਉਹਨੂੰ ਬਾਹੋਂ ਫੜ ਕੇ ਹੀ ਠਾਲਣਾ ਪੈਂਦਾ ਫਿਰ, ਹੈਂਜੀ, ਬਾਹੋਂ ਫੜ ਕੇ ਤੁਸੀਂ ਠਾਲੋਗੇ ਫਿਰ ਉਸਨੂੰ ਜਾਗ ਆਏਗੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਜੋ ਬਾਣੀ 'ਚ ਫਰਮਾ ਰਹੇ, ਠੀਕ ਫਰਮਾ ਰਹੇ ਹੈ ਕਿ ਜਿਹੜੇ ਸਾਧੂ ਭਜਨ ਬੰਦਗੀ ਕਰਦੇ ਹੈ ਉਹ ਤੁਸੀਂ ਉਹਨਾਂ ਨੂੰ ਸੁੱਤੇ ਸਮਝੋਗੇ, ਉਹ ਜਾਗਦੇ ਹੁੰਦੇ ਹੈ, ਅਤੇ ਉਹਨਾਂ ਦਾ ਤਜਰਬਾ ਕਰਨਾ ਤੁਸੀਂ ਤਾਂ ਤੁਸੀਂ ਉਹਨਾਂ ਨੂੰ ਆਵਾਜ਼ ਮਾਰੋ, ਇੱਕ ਆਵਾਜ਼ ਨਾਲ ਉਹ ਬੋਲ ਪੈਣਗੇ। ਹਾਏ ਸੰਗਤ ਕੁਲ ਸਾਰੇ ਸਾਚ ਪਰੀ।